ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਸਾਡੇ ਨਾਲ ਭਾਈ ਜਸਵੀਰ ਸਿੰਘ ਜੀ ਖਾਲਸਾ, ਜਿਹੜੇ ਕਿ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ, ਜੋ ਕਿ ਸਿਡਨੀ ਦੇ ਸਭ ਤੋਂ ਵੱਡੇ ਗੁਰੂ ਘਰ ਪਾਰਕਲੀ ਦੀ ਪ੍ਰਬੰਧਕ ਕਮੇਟੀ ਆ, ਉਹਦੇ ਮੈਂਬਰ ਨੇ, ਉਹ ਹਾਜ਼ਰ ਨੇ। ਆਓ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ, ਜੋ ਉਹਨਾਂ ਦੀ ਰਿਵਿਊ ਪਟੀਸ਼ਨ ਆ ਸੁਪਰੀਮ ਕੋਰਟ ਵੱਲੋਂ ਖਾਰਜ ਕਰ ਦਿੱਤੀ ਗਈ ਆ, ਅਤੇ ਜੋ ਦਿੱਲੀ ਦੇ ਵਿੱਚ ਤਿਲਕ ਵਿਵਹਾਰ ਦੀਆਂ ਘਟਨਾਵਾਂ ਘਟੀਆਂ ਨੇ, ਇਸ ਆਜ਼ਾਦੀ ਦੇ ਜਦੋਂ ਜਸ਼ਨ ਇੰਡੀਆ ਦੇ ਵਿੱਚ ਮਨਾਏ ਜਾ ਰਹੇ ਸੀ, ਉਹਨਾਂ ਦੇ ਇੱਕ ਦਿਨ ਅੱਗੇ ਪਿੱਛੇ ਇੱਕ ਦਿਨ ਪਿੱਛੇ ਜੋ ਘਟਨਾਵਾਂ ਸਿੱਖ ਕੌਮ ਦੇ ਨਾਲ ਸੰਬੰਧਿਤ ਦੋ ਵੱਡੀਆਂ ਹੋਈਆਂ ਨੇ, ਉਹਨਾਂ ਦੇ ਬਾਰੇ 'ਚ ਉਹਨਾਂ ਦੇ ਕੀ ਵਿਚਾਰ ਨੇ? ਬੇਸਿਕਲੀ ਸਰਦਾਰ ਸਰਵਿੰਦਰ ਸਿੰਘ ਰੂਮੀ ਜੀ, ਅਸਲ ਗੱਲ ਤਾਂ ਆ ਵੀ ਮੈਨੂੰ ਤਾਂ ਕੋਈ ਆਸ ਹੀ ਨਹੀਂ ਸੀ ਹੈਗੀ ਵੀ ਇਹ ਕੋਈ ਇਹਦੇ ਸਰਦਾਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ 'ਚ ਕੋਈ ਕਨਸੈਸ਼ਨ ਕਰਨਗੇ, ਕਿਉਂਕਿ ਬੰਦਾ ਜਿਹੜਾ ਮੈਂਟਲੀ ਅਪਸੈਟ ਹੈ, ਜਿਹੜਾ ਡਿਪਰੈਸ਼ਨ ਦੇ ਵਿੱਚ ਹੈ ਔਰ ਸੀਵੀਅਰ ਡਿਪਰੈਸ਼ਨ ਦੇ ਵਿੱਚ ਹੈ, ਉਹਨੂੰ ਦੁਨੀਆ ਦੇ ਕਿਸੇ ਵੀ ਕੋਰਟ ਦੇ ਵਿੱਚ ਫਾਂਸੀ ਨਹੀਂ ਦਿੱਤੀ ਜਾ ਸਕਦੀ। ਇਸ ਕਰਕੇ ਇੱਕ ਆਸ ਹੈਗੀ ਸੀ ਵੀ ਇਹ ਸ਼ਾਇਦ ਉਹਨੂੰ ਕਨਸਿਡਰ ਕਰਨ। ਇਸ ਤੋਂ ਪਹਿਲਾਂ ਜਦੋਂ ਡਿਲੇਅ ਵਾਲਾ ਕੇਸ ਹੋਇਆ, ਇੱਕ ਦਿਨ ਇਹਨਾਂ ਦੀ ਮਤਲਬ ਇਸ ਬੇਸ 'ਤੇ ਵੀ ਇਹ ਡਿਲੇਅ ਕੋਈ ਰੀਜ਼ਨ ਨਹੀਂ ਬਣਦਾ ਫਾਂਸੀ ਦੀ ਸਜ਼ਾ ਰੋਕਣ ਲਈ ਜਾਂ ਇਹਨੂੰ ਉਮਰ ਕੈਦ 'ਚ ਕਨਵਰਟ ਕਰਨ ਲਈ, ਇਹਨੂੰ ਰਿਜੈਕਟ ਕਰ ਦਿੱਤਾ। ਪਰ ਉਸ ਤੋਂ ਅਗਲੇ ਦਿਨ ਹੀ ਇੱਕ ਅਸਾਮ ਦੇ ਬੰਦੇ ਦਾ ਇਹਨਾਂ ਪਾਸ ਕਰ ਦਿੱਤਾ, ਉਹੀ ਰੀਜ਼ਨ, ਉਹੀ ਸਾਰੀਆਂ ਗੱਲਾਂ। ਮਤਲਬ ਕੋਈ ਫੇਅਰ ਸਿਸਟਮ ਨਹੀਂ ਹੈ, ਟੋਟਲੀ ਅਨਫੇਅਰ ਡਿਸੀਜ਼ਨ ਹੈ। ਅਤੇ ਮਤਲਬ ਵੀ ਇੱਕ ਤਾਂ ਮਤਲਬ ਦਵਿੰਦਰਪਾਲ ਸਿੰਘ ਭੁੱਲਰ ਦਾ ਸਿੱਖ ਹੋਣਾ ਔਰ ਦੂਜਾ ਸੋ ਕਾਲਡ ਐਂਟੀ ਨੈਸ਼ਨਲ ਹੋਣਾ, ਇਹ ਗੱਲਾਂ ਜਿਹੜੀਆਂ ਮੁੱਖ ਰੱਖ ਕੇ ਇਹਨੂੰ ਫੈਸਲਾ ਕੀਤਾ ਗਿਆ। ਇਹ ਕੋਈ ਫੇਅਰ ਡਿਸੀਜ਼ਨ ਨਹੀਂ ਹੈ, ਕੋਈ ਮਤਲਬ ਜਸਟਿਸ ਨਹੀਂ ਹੈ ਹੈਗਾ ਇਹ। ਅਤੇ ਦੂਜੀ ਗੱਲ ਜੋ ਦਿੱਲੀ 'ਚ ਹੋਇਆ, ਦਿੱਲੀ 'ਚ ਉਹਨਾਂ ਗਰੀਬ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਜਿਹੜੇ 84 ਦੇ ਵਿੱਚ ਟਾਰਗੇਟ ਕੀਤੇ ਗਏ ਸਨ, ਜਿਨ੍ਹਾਂ ਦੇ ਘਰ ਦੇ ਰਿਸ਼ਤੇਦਾਰ 84 ਦੇ ਵਿੱਚ ਮਾਰੇ ਗਏ ਸਨ। ਔਰ ਇੱਕ ਹੈਰਾਨੀ ਦੀ ਗੱਲ ਇਹ ਕਿ ਉਹਨਾਂ ਦੇ ਬੱਚਿਆਂ ਨੂੰ ਨਸ਼ੇ ਦਿੱਤੇ ਜਾਂਦੇ ਆ ਔਰ ਸਾਰਾ ਕੁਛ ਕੀਤਾ ਜਾਂਦਾ, ਇਹ ਗੱਲਾਂ ਮਤਲਬ ਉਹਨਾਂ ਦਾ ਕੋਈ ਵੀ ਉਹਨਾਂ ਦੇ ਮਤਲਬ ਸਾਰ ਲੈਣ ਵਾਲਾ ਕੋਈ ਨਹੀਂ ਹੈਗਾ। ਉਹ ਵਿਚਾਰੇ ਮਾੜਾ ਮੋਟਾ ਜਿਹੜਾ ਕੰਮ ਚਲਾਉਂਦੇ ਆ ਤਾਂ ਇੱਧਰ ਉੱਧਰ ਲੋਕਾਂ ਨੂੰ ਮਤਲਬ ਆ ਵੀ ਬੇਸਿਕਲੀ ਇਹਦੇ ਪਿੱਛੇ ਪੋਲੀਟੀਕਲ ਰੀਜ਼ਨ ਹੀ ਆ, ਜਿਹੜੇ ਬੰਦੇ ਪੋਲੀਟਿਕਸ ਦੇ ਵਿੱਚ ਜਿਨ੍ਹਾਂ ਦੇ ਵਿਰੁੱਧ ਲੜ ਰਹੇ ਆ, ਜਿਨ੍ਹਾਂ ਦੇ ਵਿਰੁੱਧ ਡਟੇ ਹੋਏ ਨੇ ਵਿਚਾਰੇ ਗਰੀਬ ਬੰਦੇ ਆ, ਉਹਨਾਂ ਤੋਂ ਬਿਨਾਂ ਕੋਈ ਸੋਰਸ ਆ, ਉਹੋ ਹੀ ਇਹ ਸਾਰੇ ਕੰਮ ਕਰਦੇ ਆ। ਅਤੇ ਇਹਦੇ 'ਚ ਹੋਰ ਕੋਈ ਗੱਲ ਨਹੀਂ ਆ, ਪੋਲੀਟੀਕਲੀ ਜਿਹੜੀ ਕਹਿੰਦੇ ਇੰਪੋਰਟੈਂਸ ਆ, ਸਰਕਾਰ ਜਿਹੜੀ ਆ ਉਹ ਮਤਲਬ ਅਨਫੇਅਰ ਆ, ਉਹਨਾਂ ਨੂੰ ਪਤਾ ਆ ਵੀ ਜਿਹੜੇ ਵੀ ਇਹਨਾਂ ਨੂੰ ਜਿਵੇਂ ਮਰਜ਼ੀ ਕੁੱਟ ਮਾਰ ਲਓ, ਕੁਛ ਨਹੀਂ ਹੋਣਾ। ਹੋਰ ਇਹੋ ਹੀ ਗੱਲਾਂ ਮੈਂ ਕਰ ਸਕਦਾ, ਮਤਲਬ ਕੋਈ ਇਹ ਕੋਈ ਮਤਲਬ ਮਿਸ ਗਵਰਨਮੈਂਟ ਆ ਟੋਟਲੀ ਨਾ। ਤੁਹਾਡੇ ਖਿਆਲ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਪ੍ਰੋਫੈਸਰ ਭੁੱਲਰ ਮਾਨਸਿਕ ਇਸ ਤਰ੍ਹਾਂ ਜਿਹੜੀ ਉਹਨਾਂ ਦੀ ਮਾਨਸਿਕ ਸਥਿਤੀ ਆਪਾਂ ਸਾਰੇ ਉਹ ਤੋਂ ਜਾਣੂ ਹਾਂ, ਅਤੇ ਤੁਹਾਡੇ ਖਿਆਲ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਆਉਂਦੇ ਸਮਿਆਂ ਦੇ ਵਿੱਚ ਜਿਹੜੀ ਭਾਰਤ ਦੀ ਸਰਕਾਰ ਆ ਉਹ ਇੱਕ ਮਾਨਸਿਕ ਬਿਮਾਰ ਨੂੰ ਵੀ ਫਾਹੇ ਟੰਗਣ ਤੋਂ ਗੁਰੇਜ਼ ਨਹੀਂ ਕਰੂਗੀ? ਤੁਹਾਨੂੰ ਕੀ ਲੱਗਦਾ ਇਹਦੇ ਬਾਰੇ 'ਚ? ਉੱਥੇ ਕੋਈ ਸਿਸਟਮ ਨਹੀਂ ਹੈਗਾ ਜੀ, ਉੱਥੇ ਕੋਈ ਉਹਨਾਂ ਨੂੰ ਪਤਾ ਹੀ ਨਹੀਂ ਆ ਵੀ ਹਿਊਮਨ ਰਾਈਟਸ ਕੀ ਹੁੰਦੇ ਆ, ਉਹਦੀ ਵੈਲਿਊ ਕੀ ਹੁੰਦੀ ਆ, ਕੋਈ ਬੰਦਾ ਸਿੱਖ ਆ ਉਹਨੂੰ ਕਿਵੇਂ ਟ੍ਰੀਟਮੈਂਟ ਕਰਨਾ। ਅਸਲ 'ਚ ਭੁੱਲਰ ਸਿੱਖ ਕੋਈ ਨਹੀਂ ਸੀ, ਉਹਨੂੰ ਸਿੱਖ ਕਰਨ ਵਾਲੇ ਇਹ ਲੋਕ ਨੇ। ਉਹਨੂੰ ਇਸ ਤਰ੍ਹਾਂ ਦੇ ਇੰਨੇ ਸਾਲ ਆਈਸੋਲੇਸ਼ਨ ਦੇ ਵਿੱਚ ਰੱਖਿਆ, ਇਹ ਕੋਈ ਮਤਲਬ ਆ ਵੀ UN ਦੇ ਲਾਅ ਮੁਤਾਬਕ ਕੋਈ ਗੱਲ ਬਣਦੀ ਨਹੀਂ, ਇੰਡੀਆ ਦੇ ਲਾਅ ਮੁਤਾਬਕ ਵੀ ਇਹ ਗੱਲ ਬਣਦੀ ਨਹੀਂ ਹੈ। ਮਤਲਬ ਇੱਕ ਸਿਸਟਮ ਹੁੰਦਾ ਜਿਹਦੇ 'ਚ ਬੰਦੇ ਨੂੰ ਇਸ ਦਿਨਾਂ ਇੰਨੇ ਦਿਨਾਂ ਤੋਂ ਵੱਧ ਆਈਸੋਲੇਸ਼ਨ 'ਚ ਨਹੀਂ ਰੱਖਿਆ ਜਾ ਸਕਦਾ, ਫਿਰ ਉਦੋਂ ਡਿਸਕ੍ਰੀਸ਼ਨ ਹੁੰਦੀ ਆ, ਉਹ ਡਿਸਕ੍ਰੀਸ਼ਨ ਤੋਂ ਛੱਡ ਕੇ ਸਾਰੇ ਲਾਅ ਨੂੰ ਇੱਧਰ ਉੱਧਰ ਕਰਦੇ, ਉੱਥੇ ਕੋਈ ਵੇਖਣ ਵਾਲਾ ਨਹੀਂ, ਕੋਈ ਵੇਖਣ ਵਾਲਾ ਨਹੀਂ, ਹਾਈ ਕੋਰਟ ਸੁਪਰੀਮ ਕੋਰਟ ਸਭ ਨਾ ਦੇ ਹੀ ਆ ਉਹਨਾਂ ਨੂੰ, ਮਤਲਬ ਆ ਵੀ ਉੱਤੋਂ ਪੋਲੀਟੀਕਲ ਪ੍ਰੈਸ਼ਰ ਆਉਂਦਾ, ਜਿਸ ਤਰ੍ਹਾਂ ਮਰਜ਼ੀ ਚਾਹੁੰਦੇ ਉਹ ਕਰਵਾ ਲੈਂਦੇ ਨੇ, ਕੋਈ ਮਤਲਬ ਆ ਵੀ ਫੇਅਰ ਸਿਸਟਮ ਨਹੀਂ ਹੈ। ਤੁਹਾਨੂੰ ਲੱਗਦਾ ਕਿ ਭਵਿੱਖ ਦੇ ਵਿੱਚ ਜਿਹੜਾ ਇਹ ਪ੍ਰੋਫੈਸਰ ਭੁੱਲਰ ਦਾ ਮਾਮਲਾ ਵਾ ਜਾਂ ਦਿੱਲੀ ਦੇ ਜਿਹੜਾ ਕਤਲੇਆਮ ਹੋਇਆ ਉਹਦੇ ਬਾਰੇ ਦੇ ਵਿੱਚ ਹਜੇ ਤੱਕ ਵੀ ਲੋਕ ਨੇ ਜਿਹੜੇ ਇਨਸਾਫ ਦੇ ਲਈ ਭੜਕ ਰਹੇ ਨੇ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਜਿਹੜਾ ਕੌਮਾਂਤਰੀ ਭਾਈਚਾਰਾ ਵਾ ਉਹਦੀ ਜਿਹੜੀ ਭਾਰਤ ਪ੍ਰਤੀ ਅਪਰੋਚ ਆ ਜਾਂ ਹਿੰਦੁਸਤਾਨ ਪ੍ਰਤੀ ਅਪਰੋਚ ਆ, ਉਹਦੇ ਬਾਰੇ ਨੂੰ ਜਦੋਂ ਆਪਾਂ ਗੱਲ ਸੋਚਦੇ ਹਾਂ ਤਾਂ ਤੁਸੀਂ ਕੀ ਸੋਚਦੇ ਹੋ ਵੀ ਜਿਹੜਾ ਕੌਮਾਂਤਰੀ ਭਾਈਚਾਰਾ ਹੋਰਾਂ ਗੱਲਾਂ ਦੇ ਉੱਤੇ ਤਾਂ ਬਹੁਤ ਛੇਤੀ ਪਹਿਲਕਦਮੀ ਕਰ ਲੈਂਦਾ ਜਦੋਂ ਕਿਸੇ ਵੀ ਕਹਿ ਲਓ ਮਿਡਲ ਈਸਟ ਦੇ ਵਿੱਚ ਕੋਈ ਘਟਨਾ ਘਟਦੀ ਆ ਜਾਂ ਕਿਸੇ ਹੋਰ ਥਰਡ ਵਰਲਡ ਕੰਟਰੀ ਦੇ ਵਿੱਚ ਘਟਦੀ ਆ, ਭਾਰਤ ਪ੍ਰਤੀ ਅੰਤਰਰਾਸ਼ਟਰੀ ਭਾਈਚਾਰੇ ਦੀ ਜਿਹੜੀ ਖਮੋਸ਼ੀ ਆ ਉਹਨੂੰ ਲੈ ਕੇ ਤੁਸੀਂ ਕਿਵੇਂ ਸੋਚਦੇ ਹੋ? ਇਹਦੇ 'ਚ ਤਾਂ ਬੜੀਆਂ ਗੱਲਾਂ ਨੇ। ਇੱਕ ਤਾਂ ਹੈਗਾ ਵੀ ਸਿੱਖ ਜਿਹੜੇ ਆ ਨਾ ਟੋਟਲੀ ਇੰਡੀਆ ਦੀ ਪਾਪੂਲੇਸ਼ਨ ਦਾ ਵੀ 2% ਨੇ, ਉਹ ਵਰਲਡ ਦੀ ਪਾਪੂਲੇਸ਼ਨ ਦਾ ਉਹ 0 ਦੇ ਨਾਲ 7 ਜ਼ੀਰੋਆਂ ਲਾ ਦਈਏ ਅਤੇ ਅੱਗੇ 4 ਲਾ ਦਈਏ 9% ਤੋਂ ਵੀ ਘੱਟ ਨੇ। ਇਸ ਕਰਕੇ ਇਨਸਿਗਨੀਫਿਕੈਂਟ ਜਿਹੜੀ ਆ ਮਨੋਰਟੀ ਆ, ਪਰ ਜਿਹੜੇ ਰਾਈਟਸ ਨੇ ਉਹ
ਉਹਨਾਂ ਨੂੰ ਅੱਗੇ ਲਿਆਉਣ ਲਈ ਅਸੀਂ ਹੀ ਜ਼ਿੰਮੇਵਾਰ ਹਾਂ। ਅਸੀਂ ਮਤਲਬ ਲੋਕਾਂ ਨੂੰ ਚੰਗੀ ਤਰ੍ਹਾਂ ਦੱਸ ਹੀ ਨਹੀਂ ਸਕੇ। ਸਾਡੇ ਜਿਹੜੇ ਬੰਦੇ ਨੇ ਉਹ ਕੋਈ ਮਤਲਬ ਵੀ ਇਸ ਗੱਲ 'ਚ ਰਹਿੰਦੇ ਨੇ ਵੀ ਅੱਗੇ ਜਿਹੜਾ ਰੰਗ ਹੈ ਉਹਦੀਆਂ ਲੱਤਾਂ ਖਾਈ ਦੀਏ। ਜਿਹੜੇ ਸਾਡੇ ਚੈਨਲ ਬਣੇ ਨੇ ਉਹਨਾਂ ਨੂੰ ਅਸੀਂ ਸਪੋਰਟ ਕਰਨ ਦੀ ਜਗ੍ਹਾ ਨਿੱਕੀ ਨਿੱਕੀ ਗੱਲ 'ਤੇ ਕ੍ਰਿਟੀਸਿਜ਼ਮ ਕਰਨ ਲੱਗ ਪੈਂਦੇ ਹਾਂ। ਸਾਡੀਆਂ ਕਮੇਟੀਆਂ ਦੇ ਵਿੱਚ ਵੀ ਕੋਈ ਬਹੁਤ ਵਧੀਆ ਸਿਸਟਮ ਨਹੀਂ ਹੈ। ਉਹ ਮਤਲਬ ਜਿਹੜੀ ਕੰਮ ਦੀ ਗੱਲ ਹੁੰਦੀ ਉਹਨੂੰ ਛੱਡ ਕੇ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਇੱਧਰ ਉੱਧਰ ਆਪ ਇਸ਼ੂ ਜਿਹੇ ਬਣਾ ਕੇ ਹੋਰ ਹੀ ਬੰਨੇ ਭੜਕ ਜਾਂਦੇ ਨੇ। ਮਤਲਬ ਸਾਨੂੰ ਚੈਨਲਾਈਜ਼ ਕਰਨ ਦੀ ਲੋੜ ਹੈ ਆਪਣੀ ਐਨਰਜੀ, ਅਤੇ ਜਿਹੜੇ ਫੋਰਮ ਹੈਗੇ ਉਹਨਾਂ ਨੂੰ ਦੱਸਣ ਦੀ ਲੋੜ ਹੈ। ਇਸ਼ੂ ਬਹੁਤ ਵੱਡੇ ਨੇ ਔਰ ਬੜਾ ਕੁਛ ਹੋ ਰਿਹਾ, ਸਾਨੂੰ ਸਿਰਫ ਦੱਸਣ ਦੀ ਲੋੜ ਆ। ਹੁਣ ਤਾਂ ਮੀਡੀਆ ਜਿਹੜਾ ਆ ਸੋਸ਼ਲ ਮੀਡੀਆ ਕਾਫੀ ਹੱਦ ਤੱਕ ਐਕਟਿਵ ਹੋ ਗਿਆ, ਕਿਉਂਕਿ ਜਿਹੜਾ ਬੇਸਿਕ ਮੇਨ ਸਟ੍ਰੀਮ ਮੀਡੀਆ ਆ ਉੱਥੇ ਉਹ ਸਿੱਖਾਂ ਦੀ ਗੱਲ ਕਰਨ ਨੂੰ ਤਿਆਰ ਨਹੀਂ। ਖਾਸ ਕਰਕੇ ਉਹ ਜਿਹੜੇ ਲੋਕ ਐਡਵਰਟਾਈਜ਼ਮੈਂਟ ਲੈਂਦੇ ਨੇ ਸਰਕਾਰਾਂ ਤੋਂ, ਵੱਡੀਆਂ ਜਿਹੜੀਆਂ ਇਹਨਾਂ ਦੀਆਂ ਜਿਹੜੇ ਔਰਗਨਾਈਜੇਸ਼ਨ ਹੈਗੀਆਂ ਨੇ ਹਿੰਦੂਆਂ ਦੀਆਂ ਜਾਂ ਮਜੋਰਟੀ ਕਮਿਊਨਿਟੀ ਦੀਆਂ, ਉਹ ਐਡਵਰਟਾਈਜ਼ਮੈਂਟ ਦਿੰਦੀਆਂ ਨੇ ਅਤੇ ਉਹ ਉਹਨਾਂ ਦੇ ਅਗੇਂਸਟ ਉਹਨਾਂ ਦੇ ਮਾਲਕਾਂ ਦੇ ਅਗੇਂਸਟ ਜਾਣ ਨੂੰ ਤਿਆਰ ਨਹੀਂ ਹੁੰਦੇ। ਬੇਸਿਕ ਰੀਜ਼ਨ ਪੋਲੀਟੀਕਲ ਹੀ ਹੈ ਅਤੇ ਸਾਨੂੰ ਆਪਣੀ ਐਨਰਜੀ ਚੈਨਲਾਈਜ਼ ਕਰਨ ਦੀ ਲੋੜ ਹੈ। ਸਿੱਖ ਬਹੁਤ ਕੁਛ ਕਰ ਸਕਦੇ ਆ। ਸਿੱਖ ਦੁਨੀਆ ਦੀ ਬੜੀ ਮਤਲਬ ਵਿਗਰਸ ਅਤੇ ਗਰੋਇੰਗ ਕਮਿਊਨਿਟੀ ਹੈ ਔਰ ਬੜੀ ਮਤਲਬ ਆ ਵੀ ਆਪਣੇ ਚੰਗੇ ਕੰਮਾਂ ਕਰਕੇ ਦੁਨੀਆ ਦੀ ਨਜ਼ਰਾਂ ਦੇ ਵਿੱਚ ਆਉਂਦੀ ਹੈ, ਪਰ ਉਹਨਾਂ ਨੂੰ ਇਹ ਅਸੀਂ ਦੱਸਣ 'ਚ ਨਾਕਾਮ ਰਹੇ ਹਾਂ ਵੀ ਸਾਡੇ ਨਾਲ ਬਹੁਤ ਧੱਕਾ ਹੋਇਆ ਔਰ ਬੇਇਨਸਾਫੀ। ਮਤਲਬ ਆ ਵੀ ਇਹ ਸਿਰਫ ਇਹਦਾ ਕਾਰਨ ਪੋਲੀਟੀਕਲ ਹੀ ਆ, ਹੋਰ ਕੁਛ ਨਹੀਂ ਹੈ। ਉਹ ਮਤਲਬ ਸਾਨੂੰ ਆਪਣੀ ਐਨਰਜੀ ਚੈਨਲਾਈਜ਼ ਕਰਨ ਦੀ ਲੋੜ ਹੈ। ਜਿਹੜੇ ਬੰਦੇ ਇਸ ਕੰਮ 'ਚ ਲੱਗੇ ਆ ਜੇ ਉਹਨਾਂ 'ਚ ਕਮਜ਼ੋਰੀਆਂ ਵੀ ਹੈਗੀਆਂ ਤਾਂ ਸਾਨੂੰ ਉਹਨਾਂ ਨੂੰ ਇਗਨੋਰ ਕਰਕੇ ਉਹਨਾਂ ਨੂੰ ਐਪਰੀਸ਼ੀਏਟ ਕਰਨ ਦੀ ਲੋੜ ਹੈ। ਆਪਣਾ ਟਾਈਮ ਸਪੈਂਡ ਕਰ ਰਹੇ ਨੇ ਅਤੇ ਉਹ ਮਤਲਬ ਬੜੀਆਂ ਇਸ ਮਾਮਲੇ 'ਚ ਉਹਨਾਂ ਨੂੰ ਥਰੈਟਨਿੰਗ ਵੀ ਮਤਲਬ ਥਰੈਟਸ ਮਿਲਦੀਆਂ ਨੇ, ਹੋਰ ਕਈ ਕੁਛ ਮਿਲਦਾ। ਉਹ ਸਾਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ, ਨਾ ਕਿ ਐਵੇਂ ਹੀ ਹੋਰ ਇਸ਼ੂ ਇਨਸਿਗਨੀਫਿਕੈਂਟ ਜਿਹੇ ਇਸ਼ੂ ਜਿਹਨਾਂ ਦਾ ਕੋਈ ਮਤਲਬ ਨਹੀਂ ਬਣਦਾ। ਕਦੇ ਦਸਮ ਗ੍ਰੰਥ ਦੇ ਨਾਂ 'ਤੇ ਲੜ ਪਏ, ਕਦੇ ਨਿੱਕੀ ਨਿੱਕੀ ਗੱਲ ਕਿਸੇ ਨੇ ਮੱਥਾ ਟਿਕਾ ਲਿਆ ਜੀ, ਕਦੇ ਉਹ ਕਰ ਲਿਆ ਜੀ, ਕਦੇ ਇਹੋ ਜਿਹੀਆਂ ਗੱਲਾਂ ਕਰ ਕਰਕੇ ਮਤਲਬ ਐਵੇਂ ਆਪਣੀ ਐਨਰਜੀ ਵੇਸਟ ਕਰ ਰਹੇ ਹਾਂ। ਸਾਨੂੰ ਇਹਨਾਂ ਗੱਲਾਂ ਨੂੰ ਭੁੱਲ ਕੇ ਇਕੱਠੇ ਹੋ ਕੇ ਸਿੱਧੇ ਤੁਰਨਾ ਚਾਹੀਦਾ ਔਰ ਉਹ ਜਿਹੜੀਆਂ ਗੱਲਾਂ ਸੱਚਦੀਆਂ ਆ ਭਾਵੇਂ ਉਹ ਹਿੰਦੂ ਸੱਚ ਬੋਲਦੇ ਆ ਜਾਂ ਕੁਛ ਬੋਲਦੇ, ਇਹ ਨਹੀਂ। ਸਾਨੂੰ ਮਤਲਬ ਆ ਵੀ ਗੁਰੂ ਦਾ ਸੰਦੇਸ਼ ਹਮੇਸ਼ਾ ਯਾਦ ਰੱਖਣਾ ਚਾਹੀਦਾ ਵੀ ਸਾਰਿਆਂ ਨੂੰ ਇਕੁਅਲ ਟ੍ਰੀਟ ਕਰਨਾ ਆ। ਗੁਰੂ ਸਾਹਿਬ ਕਹਿੰਦੇ ਆਈ ਪੰਥੀ ਫਗਲ ਜਮਾਤੀ ਮਨ ਜੀਤੇ ਜਗਜੀਤ। ਸੋ ਇਹ ਗੱਲਾਂ ਸਾਨੂੰ ਭੁੱਲ ਗਈਆਂ ਅਤੇ ਅਸੀਂ ਸਮਝੋ ਵੀ ਕਿਸੇ ਕੰਮ ਦੇ ਨਹੀਂ। ਸਾਨੂੰ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਔਰ ਸੱਚ ਲਈ ਦ੍ਰਿੜ ਹੋਣਾ ਚਾਹੀਦਾ। ਆਪਣੀਆਂ ਗਲਤੀਆਂ ਜਿਹੜੀਆਂ ਥੋੜ੍ਹੀਆਂ ਬਾਤੀਆਂ ਹੈਗੀਆਂ ਉਹਨਾਂ ਨੂੰ ਵਿਸਾਰ ਕੇ ਚੰਗੇ ਕੰਮਾਂ ਲਈ ਇਕੱਠੇ ਕਰਨਾ ਹੋਣਾ ਚਾਹੀਦਾ। ਜਿਵੇਂ ਹੁਣ ਪਹਿਲੀ ਗੱਲ ਤਾਂ ਇਹ ਹਿੰਦੁਸਤਾਨੀ ਗੌਰਮੈਂਟ ਸਾਨੂੰ ਇਨਸਾਫ ਨਹੀਂ ਦੇਣਾ, ਸਾਨੂੰ ਲੈਣਾ ਪੈਣਾ। ਉਹ ਕਿੱਦਾਂ ਵੀ ਪਹਿਲਾਂ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਸੰਭਾਲੀਏ, ਆਪਾਂ ਵੱਧ ਤੋਂ ਵੱਧ ਉਹਨਾਂ ਦੇ ਵਿੱਚ ਪ੍ਰਚਾਰ ਕਰੀਏ। ਜਿਹੜੀ ਸਾਡੀ ਪੁਰਾਣੀਆਂ ਪੀੜ੍ਹੀਆਂ ਨੇ ਉਹ ਨਸ਼ਿਆਂ ਦੇ ਵਿੱਚ ਖਰਾਬ ਹੋ ਗਈ, ਅੱਜ ਵੀ ਜਿਹੜੀਆਂ ਕਈ ਸਾਡੀ ਪੀੜ੍ਹੀਆਂ ਨੇ ਉਹ ਨਸ਼ਿਆਂ ਦੇ ਵਿੱਚ ਲੱਗੀਆਂ ਹੋਈਆਂ। ਸਭ ਤੋਂ ਬੈਸਟ ਤਰੀਕਾ ਇਹ ਹੈ ਵੀ ਅਸੀਂ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਸੰਭਾਲੀਏ। ਜੋ ਸਾਡੀ ਕੌਮ ਦੇ ਵਿੱਚ ਰਿਲੀਜਨ ਦੇ ਵਿੱਚ ਸਿੱਖ ਜੋ ਪੰਜਾਬ ਦਾ ਕਲਚਰ ਹੈ ਉਹਦੇ ਵਿੱਚ ਇੰਨੀ ਜ਼ਿਆਦਾ ਮਿਲਾਵਟ ਕਰ ਦਿੱਤੀ ਗਈ ਹੈ ਹਿੰਦੂ ਧਰਮ ਦੇ ਪਾਸੋਂ, ਹੁਣ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਸਾਡੇ ਧਰਮ ਦੇ ਸੰਸਕਾਰ ਕਿਹੜੇ ਨੇ, ਹੋਰ ਧਰਮ ਦੇ ਕਿਹੜੇ ਨੇ। ਤਾਂ ਸਾਨੂੰ ਇਹਦੇ ਵਿੱਚ ਪਹਿਲਾਂ ਸਮਝਣਾ ਪੈਣਾ ਵੀ ਸਾਡੇ ਧਰਮ ਵਿੱਚ ਕਿਹੜੀ ਕਿਹੜੀ ਮਿਲਾਵਟ ਕੀਤੀ ਜਾ ਰਹੀ ਹੈ, ਕਿਹੜੇ ਕਿਹੜੇ ਤਰੀਕਿਆਂ ਦੇ ਨਾਲ। ਜਦੋਂ ਇਹ ਚੀਜ਼ ਸਮਝਾਂਗੇ ਤਾਂ ਅਸੀਂ ਅੱਗੇ ਸਮਝ ਸਕਾਂਗੇ ਵੀ ਅਸੀਂ ਕਰਨਾ ਕੀ ਹੈ, ਕਿਹੜਾ ਸਟੈਪ ਲੈਣਾ। ਤਾਂ ਅਸੀਂ ਆਪਣੀ ਪੀੜ੍ਹੀ ਨੂੰ ਦੱਸ ਸਕਾਂਗੇ ਵੀ ਪੁੱਤ ਸਾਡਾ ਸੰਸਕਾਰ ਰੱਖੜੀ ਨਹੀਂ ਹੈਗਾ, ਸਾਡੇ ਸੰਸਕਾਰ ਆਨੰਦ ਕਾਰਜ ਨੇ, ਅਸੀਂ ਆਨੰਦ ਕਾਰਜ ਕਰਨੇ ਆ। ਇਹ ਹੈ, ਇਹ ਪਹਿਲਾਂ ਸਾਨੂੰ ਨੌਜਵਾਨ ਪੀੜ੍ਹੀ ਸਾਨੂੰ ਸਾਹਮਣੀ ਪੈਣੀ ਹੈ ਤਾਂ ਸਾਨੂੰ ਪਤਾ ਲੱਗਣਾ। ਸ਼ੁਕਰੀਆ ਵੀਰ ਜੀ, ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਫੈਡਰੇਸ਼ਨ ਆਫ ਆਸਟ੍ਰੇਲੀਆ ਦੇ ਆਗੂ ਸਰਦਾਰ ਜਸਪਾਲ ਸਿੰਘ ਅਤੇ ਵੀਰ ਤੇਜਵੀਰ ਸਿੰਘ ਇੱਥੇ ਹਾਜ਼ਰ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕੀ ਮਹਿਸੂਸ ਕਰਦੇ ਨੇ ਕਿ ਸੁਪਰੀਮ ਕੋਰਟ ਵੱਲੋਂ ਜਿਸ ਤਰ੍ਹਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਵਿਊ ਪਟੀਸ਼ਨ ਆ ਜਿਹੜੀ ਉਹ ਆਜ਼ਾਦੀ ਦੇ ਜਸ਼ਨਾਂ ਦੇ ਇੱਕ ਦਿਨ ਪਹਿਲਾਂ ਖਾਰਜ ਕਰ ਦਿੱਤੀ ਜਾਂਦੀ ਆ ਅਤੇ ਉਸ ਤੋਂ ਆਜ਼ਾਦੀ ਤੋਂ ਤੁਰੰਤ ਬਾਅਦ ਨਾਲ ਹੀ ਤਿਲਕ ਵਿਹਾਰ ਦੇ ਵਿੱਚ ਦਿੱਲੀ ਦੇ ਵਿੱਚ ਫਿਰ ਘਟਨਾਵਾਂ ਘਟਦੀਆਂ ਨੇ। ਜਿਹੜੇ ਗਰੀਬ ਸਿੱਖ ਨੇ ਉਹਨਾਂ ਨੂੰ ਹਿੰਸਾ ਦਾ ਸ਼ਿਕਾਰ ਬਣਾਇਆ ਜਾਂਦਾ ਵਾ। ਆਹੋ ਆਪਾਂ ਇਹਨਾਂ ਦੇ ਵਿਚਾਰ ਜਾਣਦੇ ਹਾਂ ਵਿਸ਼ੇ ਦੇ ਉੱਤੇ, ਇਹ ਕੀ ਮਹਿਸੂਸ ਕਰਦੇ ਨੇ ਇਹਨਾਂ ਦੋਨਾਂ ਘਟਨਾਵਾਂ ਨੂੰ ਲੈ ਕੇ। ਹਾਂਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰੂਮੀ ਸਿੰਘ ਜੀ, ਮੈਂ ਤਾਂ ਇਹ ਮਹਿਸੂਸ ਕਰਦਾ ਕਿ ਇਹ ਆਪਾਂ ਨੂੰ ਇੱਕ ਆਜ਼ਾਦੀ ਦਾ ਤੋਹਫਾ ਦਿੱਤਾ ਗਿਆ ਜੋ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜੀ ਪਟੀਸ਼ਨ ਜਿਹੜੀ ਸੀ ਉਹ ਰੱਦ ਕੀਤੀ ਆ, ਕਿਉਂਕਿ ਆਪਾਂ ਨੂੰ ਇਹਨਾਂ 'ਤੇ ਆਸ ਰੱਖਣੀ ਵੀ ਜੋ ਬਹੁਤ ਮਾੜੀ ਗੱਲ ਆ ਕਿ ਆਪਾਂ ਆਸ ਰੱਖੀ ਆ ਉਹਨਾਂ 'ਤੇ, ਕਿਉਂਕਿ ਆਜ਼ਾਦੀ ਦੇ ਜਿਹੜੇ ਦੂਸਰੇ ਦਿਨ ਜੋ ਵੀ ਸਾਡੇ ਨਾਲ ਵਾਪਰਿਆ ਆ ਇਹ ਵੀ ਇੱਕ ਆਜ਼ਾਦੀ ਦਾ ਸਾਨੂੰ ਤੋਹਫਾ ਸੀ ਵੀ ਜਿਹੜਾ ਉਹ ਸਿੱਖਾਂ ਅਤੇ ਆਪਣੇ ਹਿੰਦੂਆਂ ਦੇ ਵਿੱਚ ਟੱਕਰ ਹੋਈ ਆ। ਅਤੇ ਇਹਨਾਂ ਦੋਵਾਂ ਦੇ ਘਟਨਾ ਤੋਂ ਆਪਾਂ ਨੂੰ ਇਹ ਮਹਿਸੂਸ ਕਰਨਾ ਕਿ ਚਾਹੀਦਾ ਵੀ ਆਪਾਂ ਹਜੇ ਵੀ ਉੱਥੇ ਗੁਲਾਮ ਆ। ਜਿਹੜੇ ਲੋਕ ਅੱਜ ਵੀ ਆਜ਼ਾਦੀ ਦੇ ਨਾਅਰੇ ਮਾਰ ਰਹੇ ਉੱਥੇ ਹੈ ਨਾ, ਉਹਨਾਂ ਨੂੰ ਜਿਹੜਾ ਸੋਚ ਲੈਣਾ ਚਾਹੀਦਾ ਕਿ ਸਿੱਖਾਂ ਦਾ ਉੱਥੇ ਕਿਹੋ ਜਿਹਾ ਵਰਤਾਰਾ ਹੋ ਰਿਹਾ। ਅੱਜ ਵੀ ਉਹੀ ਸਰਕਾਰਾਂ ਆ, ਉਹਨਾਂ ਵੱਲ ਹੀ ਖੜ੍ਹੀਆਂ ਆ,
सिखां दे जिस तरह 1984 दे विच सिखी दिल्ली विच सिखां दा कतलेआम कीता गया इस तरह ही उन्होंने हुणे सानूं दस्सिया कि असी इस तरह फिर भी कर सकते हाँ। तो मेरी तो विच सारिआं नूं इह अपील आ कि सानूं हुण जागना चाहीदा है, जे हुणे भी नहीं जागना तो फिर अपना रब ही रखा। वाहे खालसा वाहे फतेह। हाँ जी भाई तेजवीर सिंह जी, तुसीं की कहोगे विरच? वाहेगुरु जी का खालसा वाहेगुरु जी की फतेह। मैं तो भाई साहब ये जो मैं देखिया जी हुण पिछला देखिया जी, आपां पिछले एपीसोड पर भी जाइए अपने भुल्लर साहब के केस च विसाखी तो एक दिन पहला सानू उदों इन्हां ने पटीशन खारिज करी सी साडी सिखां दी। हरेक कोई भी साडा सिखी का कोई भी फंक्शन आउंदा जां इन्हां दी आजादी आउंदी है जिदों ये आजादी कहिंदे आ उतों एक या दो दिन पहला सानू इहो जिहा तोहफा दिंदे आ भी साडे सिरां दे उपर सट मारदे आ बहुत गहरी है। और इस वारी इन्हां ने दूजा अटैक वो किया कि ऐन 15 अगस्त के दिन के उपर इन्हां ने एक तिलक नगर के जिहड़ा अटैक करिया, चलो अटैक उन्हां दा छोटी लड़ाई तो शुरू होया सी पर वो होया जाण बुझ के सी। उस तो बाद पुलिस जो कहती आ, मैं वीडियो देखी, वो पुलिस उहदे विच इह कह रही आ असीं की कर सकते हैं इन्हां बारे, ते जिहड़ियां गोलियां चलाईयां गईयां वो गोलियां भी सिखां दे घरां उपर चलाईयां गईयां, ते वो दूजे बंदे सी वो पत्थर मार रहे सी उन्हां दे उपर, उन्हां नूं कुछ नहीं कहा गया। ये वीडियो दे विच हैगा, सारा कुछ देखिया गया। तो बाकी सिखां नूं तां तुसीं आजादी तो लेके हुण तक देख लो, जिद्दण दी आजादी की गल करदे आ 47 दी, उदों सिखां नूं उजाड़िया गया सी, उदों दे उजड़े हुए असीं अज तक नहीं बच सके हैं, क्योंकि उदों दे उजड़े ना सानूं उतों 84 च दोबारा उजाड़िया, 84 दे उजड़े हुए असीं बाहर आके अपने आप नूं थोड़ा बहुत सौखा समझण लगे हैं, पर इन्ने असीं हैं नहीं हले भी सौखे, क्योंकि एक घर नूं छड्डना अपनी माँ नूं छड्डना सौखा काम नहीं है। इस करके उदों जे असीं संभल जाते अपना पंजाब, उदों ही अपना खालिस्तान, उदों अपना सच्चा सुच्चा देश आपां सांभ लैंदे तां मेरा ख्याल असीं फायदे च रहिंदे। पर हुण सानूं हंबला मारन की लोड़ आ, कट्ठे होकर चलण की लोड़ आ, आपस में एक दूजे नूं लड़न नालों असीं कट्ठे होकर चलीए, अपनी विचारधारा नूं कट्ठे करके वधिया तरीके नाल लड़िए। जे आपां इह चाहिए भी एकदम हथियार चक के, वह भी आपां नहीं कर सकते, आपां नूं वधिया सूझवान तरीके नाल अपना मीडिया नाल लेके अपनी कलम नूं होर तेज़ करके इन्हां नूं वधिया तरीके नाल आपां नूं तोरना पैणा, नहीं तां इह साडे सिर ते इदां ही करदे रहणगे ते अग्गे तों भी इदां ही हुंदा रहूगा। आपां नूं इह पूरा लामबंद हो के चलण की लोड़ आ। बाकी थोड़े सिख चैनल की बहुत धन्नवादी हाँ, जिहड़ा तुसीं इह उपराला कर रहे हैं इहनूं दूर दूर तक तुसीं पजाओ तां कि लोकां जागरूक हो सकण भी भाई साडे नाल की हो रहा, क्योंकि अद्धे तो सिख हुण साडा प्रधानमंत्री देश दा उसदा जिहड़ा कहिंदा मैं आजाद हाँ, सिख प्रधानमंत्री होण दे बावजूद उह एक सोनिया गांधी के पिछे के कहे तो चलता, वो आप आजाद नहीं है, वो सानू आजादी कितों तो कहता वो साडा देश आजाद है। सानू ये गल्लां सोचण की बहुत ज़्यादा लोड़ है, तो लामबंद होने की लोड़ है। वाहिगुरू जी का खालसा वाहिगुरू। इस वेले साडे नाल सरदार सुरिंदर सिंह जिहड़े कि सिरणी रहिंदे ने, जिहड़े कि सिख महल्लिआं दे उत्ते लिखदे भी रहिंदे ने, बड़े वधिया बुलारे भी ने, उन्हां नाल आपां गलबात करदे हाँ कि वह की सोचते हैं जो सुप्रीम कोर्ट वालों प्रोफेसर दविंद्रपाल सिंह भुल्लर की रिव्यू पटीशन खारिज कर दी गई आ, तो पिछले दिनों के दिल्ली के घटनावां घटिया ने, इन दोनों के विषय में लैके सरदार सुरिंदर सिंह उन्होंने की विचार ने, आओ आप उन्होंने गलबात करते हैं। हाँ जी, वाहेगुरू जी का खालसा वाहेगुरू जी की फतेह। प्रोफेसर दविंद्रपाल सिंह बारे जो ये सुनी खबर सुन के बहुत सिख हिरदे विलुंदड़े गए, क्योंकि ये कोई एक तरफा जिहड़ा फैसला वह पब्लिक नूं कदे भी मंजूर नहीं होया। तानाशाही राज दे विच अजिहियां गल्लां आम ही वापरदियां, पर लोकतंत्र दे विच इह गल शोभादायक नहीं, क्योंकि ऑलरेडी वह बंदा पहला ही इन्नी सज़ा कट चुकिया। दूसरी गल भी उहदा कोई जिहड़ा क्राइम सीगा उहनूं किस तरीके दे नाल उहनूं इकबाल कराया गया कीता गया, पर हुण इस वेले जिहड़ी लोकतंत्र दी जिहड़ी असली मतलब हैगी धारा उहदे मुताबक उहदे नाल जो नजायज़ हो रहा सारा सिख जगत इस गल का महसूस कर रहा, इस करके सुप्रीम कोर्ट नूं इस गल नूं मद्देनज़र रख के उहदे ते विचार करनी चाहिए आ, क्योंकि वह ऑलरेडी पहला बहुत ही सारी सज़ा भुगत चुकिया। दूसरी गल दिल्ली दे विच सिख भावनावां नूं कुचण लई फिर जो हो रहा वह भी मतलब सिखां प्रति एक नफरत भरी दृष्टि जिहड़ी दुबारा शुरू हो रही है, जिहड़ी कि लोकतंत्र दे विच होनी नहीं चाहिए, वितकरा किसी भी चंगा नहीं लगता। इस करके सरकार नूं सिखां प्रति जां आम जनता दी हर नूं एक बराबरता देने लई एक तरफा फैसला जिहड़ा शोभादायक नहीं, सरकार नूं इहदे बारे गौर करना चाहिए। असीं भाई दविंद्रपाल सिंह दी फांसी बारे
हाँ का नारा मारते हैं भी उन्होंने फांसी नहीं मिलनी चाहिए क्योंकि वो ऑलरेडी सज़ा बहुत भुगत चुके आ। इन्ना कहिंदा होया मैं सारी संगत नूं फतेहपुर ना वाहिगुरू जी का खालसा वाहिगुरू जी की। जो कि दविंद्रपाल सिंह भुल्लर प्रोफेसर उन्हां दी अपील जिहड़ी खारिज की गई है वो असी उहदी निंदा करते हैं ते बहुत जो धक्का होया अणहक्का सारी उम्र उन्हें जेल कट्टी है। जदों गोरां दी सरकारां वेले गोरां वेले भी साढ़े नाल ये धक्का नहीं होया जो हुण इस टाइम धक्का हो रहा है। उसने जो सारी लाइफ ही अपनी ये बेचारा दविंद्रपाल सिंह भुल्लर जो जेल कट्टी है उन्हों जो भी सिखां नाल साढ़े नाल धक्का हो रहा है ये गलत हो रहा है। असी सारी सिख कौम नूं ये उपदेश दिंदे हां अते अपील करदे हां सारे इकट्ठे हो के आपां जो दविंद्रपाल सिंह भुल्लर नूं फांसी दी सज़ा हुई है सारे आपो अपने सारे जिथे जिथे भी अपना सिख बसदा है वो सख्त शब्दों में निंदा करते हैं अते निंदा करो अते उत्थों दी सरकार नूं दसो भी जो दिल्ली च भी हुण जो हुण साडे सिखां ते अत्याचार होया है ये शरेआम गुंडागर्दी कित्थों दी सरकार ने उत्थों दी हिंदू सरकार ने किसी तरह का कोई भी उन्हां दी हैल्प नहीं की। देखो यूट्यूब आपां देख रहे हो जदों वो सिख बच्चों उत्थों दी सरकार उत्थों दी पुलिस किवें गोलियां चला रही है तो दूसरे जिन्होंने भड़काऊ बयान दिते आ उन्हें सिखां ते हमला किया उन्होंने उत्थों की गौरमेंट वो मदद करती है। आप सारे ने इकट्ठे होकर जो खालसाई राज है सारा असी जो मंग कर रहे हैं इसनू मिलना चाहिए है तो दविंद्रपाल सिंह भुल्लर जिन्होंने फांसी सज़ा लाई गई है असी उहदे शब्द असी कड़े शब्दों में निंदा करते हैं अते उत्थों की सरकार को वार्निंग देंदे आ ये धक्का कदे वास्ते असी सहन नहीं करांगे। प्रोफेसर दविंद्रपाल सिंह भुल्लर बारे तुसीं गलबात की है ये एक मेरे हिसाब नाल जो घट गिणती है सानू मनना पऊगा कि असीं अज भी गुलाम हैं भावें पिछे 15 अगस्त नूं आजादी दिवस भारत दे विच मनाया गया पर कहिंदे हुंदे ने कि शरीर का गुलाम होना गुलामी नहीं होना हुंदा जमीर का गुलाम होना गुलामी मनिया जाता है। अगर अपने विचार तुसीं किसी के अधीन करके दिंदे हो तो वह गुलामी की निशानी है। उही एक आधार के उत्ते जो प्रोफेसर साहब की जो फांसी की अपील सी सुप्रीम कोर्ट वालों खारिज की गई है वो उस की एक कड़ी का हिस्सा है। जिन्नी देर तक सिख ये नहीं मान लेंगे कि हाँ असं गुलाम हाँ योजना परेशानियों का सानू हमेशा सामना करना पैना है। तो बाकी जो दिल्ली के होया है तिलक विहार नगर के ये भी एक मैं तो कहूँगा कि गुलाम मानसिकता की निशानी है। जो 1984 नवंबर के सिखा ने संताप हंडाया उ हिस्सा अगे तुरया होया अगर उदों किसी तरह असी ये मान लेंगे भी हाँ सानू किसी भी परेशानी का या किसी भी औकियाई का अगे वास्ते भी सामना करना पैना है तो मेरा ख्याल है फिर तो यह घटनावां नहीं होंदियां। उन्हों अगर वीडियो जो पाई गई है अपना यूट्यूब के उत्ते तुसीं ध्यान नाल देखो तो उस दे विच भी जो आर्मी है या पुलिस है उस दे पिछे बंदे जो खड़े ने वो सिखां दे उत्ते पथराव कर रहे ने ते ए तां हुण समां दसूगा अगे जाके कि कित्थों जाके इसका नबेड़ा हुंदा है। ते वो जो उदों दे मैं तां कहूँगा मलेश बुद्धि है जिहड़ी कि देश की एक लीडरशिप है उस दे अधीन चल रही है तो उन्होंने नत्थ पाउणी बड़ा जरूरी है। सिख जदों तक आजाद नहीं होंदे तो सानू इन्हां औकड़ां का सामना करना पैना है। इन्हां ही गल्लां दे नाल अपना विचार संकोचदा हाँ वाहिगुरू जी का खालसा वाहिगुरू जी की फतह। मोटे तौर पर तो जिन्नी कु मैनू जानकारी मिली है खबरों के थ्रू वो मैं यही कहना चाहुंदा कि यह घटनावां जिहड़ियां हुंदियां ये साडे नाल पहली बार नहीं हुईयां ये पिछले काफ़ी समय तो यह कुछ खास करके जब तो सानू उदो तो ज़्यादा मतलब रोस जागया हुआ जब तो अं हिंदुस्तान दे विच अपनी किस्मत जोड़ी सी 1947 तो बाद दीयां घटनावां दा ते मोटे तौर पर जिदा अज मीडिया जिन्ना भी काफ़ी कहा जाता कि स्ट्रोंग है मीडिया मीडिया के स्ट्रोंग होने के बावजूद भी जिहड़े साडे नाल धक्के हुंदे ने अज तक वो दुनिया के विच नहीं दिखाए जाते तो जिहड़ी सरकारी पक्ष आ उहनू सरकार अपने हिसाब के नाल ज़्यादा उभार के उछाल के
अगे कर रही है। तो भुल्लर साहब की जो ये अपील रद्द की गई है, लोकतंत्री कानूनों के मुताबिक बिल्कुल जो कुछ होया ये गलत होया। ताज़ा जो खबर है दिल्ली के तिलक विहार की, उहदे विच भी कैमरों में देखा जा सकता है कि किवें जिहड़ा पुलिस आ उह एक धिर दे पक्ष दे विच सारा अपना रोल जिहड़ा आ उह अदा कर रही है। मोटे तौर पर सानूं यही सानूं देश विदेश विच जे असीं गुरु नानक नाम लेवा सारिआं दी चढ़दी कला सारे जीवां दी इस संसार ते चढ़दी कला दी गल करदे आ ते सानूं इह दिमाग दे विच सोचना हुण पैणा आ कि सानूं जिहड़े धक्के हो रहे आ इहनां नाल किस तरह नजिठना है। भाव सानू ऐसी जानकारी मिलनी हुण बहुत सानू हरेक सिख नू जरूरी है कि हिंदुस्तान दे विच सिख दो नंबर दे शहरी है। अज भी उन्हां दे नाल दो नंबर दा जिहड़ा उह उन्हां नाल वर्ताव किया जा रहा ते जिन्ना चिर असीं ये सारे जाण नहीं लैंदे अपने अंदर ये चीज़ गल घर नहीं कर जाती उन्ना चिर साडा कोई इस मसलियां दा हल नहीं है। मैं यही कह के खिमा दा जा चुका। ਵਾਹਿਗੁਰੂ ਜੀ ਕਾ ਖਾਲਸਾ। ਠੀਕ ਜੀ ਟਕਸਾਲੀ ਹੋਣਾ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲੀ ਗੱਲ ਤਾਂ ਭਾਈ ਸਾਹਿਬ ਇਹ ਹੈ ਕਿ ਇਹ ਮੰਦਭਾਗੀਆਂ ਘਟਨਾ ਵਾਪਰ ਰਹੀਆਂ ਸਾਡੇ ਨਾਲ, ਅਤੇ ਇਹ ਕਿਉਂ ਵਾਪਰ ਰਹੀਆਂ ਜਾਂ ਇਹਦਾ ਅਸੀਂ ਜੇ ਵਾਰ ਵਾਰ ਅਸੀਂ ਕਹਿੰਦੇ ਹਾਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਨਾਲ ਧੱਕਾ ਹੋ ਰਿਹਾ। ਉਹ ਤਾਂ ਇੱਦਾਂ ਹੈ ਕਿ ਜਿਸ ਤਰ੍ਹਾਂ ਪੰਜਾਬੀ ਦੇ ਵਿੱਚ ਇੱਕ ਮੁਹਾਵਰਾ ਆ ਕਿ ਝੋਟੇ ਅੱਗੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਆਪਾਂ ਇੱਕ ਵਾਰੀ ਕਿਸੇ ਨੂੰ ਕਹੀਏ ਦੋ ਵਾਰੀ ਕਹੀਏ ਅਗਲਾ ਸੁਣਦਾ ਹੀ ਨਹੀਂ। ਉਹ ਝੋਟੇ ਅੱਗੇ ਬੀਨ ਵਜਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਝੋਟਾ ਆ ਉਹਨੂੰ ਬੀਨ ਦੇ ਸੁਰ ਦਾ ਉਹਦਾ ਉਹਨੂੰ ਪਤਾ ਨਹੀਂ ਗਾ, ਪਰ ਇਹਨੂੰ ਸੁਰ ਦਾ ਬੀਨ ਦੇ ਸੁਰ ਦਾ ਕਿਹਨੂੰ ਪਤਾ ਹੈ? ਸੱਪ ਨੂੰ। ਅਤੇ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਵੀ ਦੱਸਿਆ ਕਿ ਨਾਗਨ ਹੋਵਾਂ ਧਾਰ ਵਸਾਂ ਸ਼ਬਦ ਵਸਿਆ ਭਉ ਜਾਏ, ਭਾਵ ਕਿ ਉਹ ਭਉ ਦਾ ਖਤਮ ਹੋ ਜਾਂਦਾ ਜਦੋਂ ਬੀਨ ਨੂੰ ਮਤਲਬ ਰਾਗ ਨੂੰ ਸੱਪ ਸਮਝਦਾ, ਪਰ ਜਿਹੜਾ ਝੋਟਾ ਇਹ ਤਾਂ ਸਮਝਦਾ ਨਹੀਂ। ਇਹ ਕੀ ਕਰਦਾ ਹੈ? ਮਹਾਰਾਜ ਕਹਿੰਦੇ ਮਾਤਾ ਭੈਸਾ ਭੈਸਾ ਅਮੂਹਾ ਜਾਏ ਕੁਦ ਗੁਦ ਚਰਿਆ ਰਸਾਤਲ ਪਾਏ। ਅਤੇ ਹੁਣ ਅਸੀਂ ਉਹਨੂੰ ਝੋਟਾ ਲਿਖਾਏਗਾ ਮਤਲਬ ਜਿੱਦਾਂ ਇੰਡੀਆ ਗੌਰਮੈਂਟ ਦਾ ਕਿ ਉਹ ਤਾਂ ਮਤਲਬ ਉਹਦੇ ਅੱਗੇ ਅਸੀਂ ਬੀਨ ਵਜਾਈ ਜਾਂਦੇ ਹਾਂ ਅਤੇ ਉਹ ਤਾਂ ਕੁਝ ਉਹਨੂੰ ਤਾਂ ਰਾਗ ਦਾ ਇਹਦਾ ਪਤਾ ਹੀ ਨਹੀਂ। ਅਤੇ ਉਹ ਜਿਹੜਾ ਝੋਟਾ ਆ ਉਹ ਕਿਸ ਤਰ੍ਹਾਂ ਜਿਹੜਾ ਆ ਉਹ ਮਤਲਬ ਹੁੰਦਾ ਆ ਕਾਬੂ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਆ। ਅਤੇ ਉਹਦੇ ਵਾਸਤੇ ਆਪਾਂ ਐਵੇਂ ਵਾਰ ਵਾਰ ਉਹਨਾਂ ਨੂੰ ਕਹੀ ਜਾਈਏ ਜੀ ਸਾਡੇ ਨਾਲ ਧੱਕਾ ਹੋ ਰਿਹਾ, ਇੱਕ ਕੁੱਟ ਖਾਈਏ ਮੁੜ ਕੇ ਦੱਸੀਏ ਲੋਕਾਂ ਨੂੰ ਵੀ ਸਾਨੂੰ ਕੁੱਟ ਪੈਂਦੀ ਆ। ਅਤੇ ਇਹ ਤਾਂ ਸਾਨੂੰ ਆਪ ਨੂੰ ਹੀ ਸੋਚਣਾ ਪੈਣਾ ਕਿ ਅਸੀਂ ਉਹ ਝੋਟੇ ਨੂੰ ਕਿੱਦਾਂ ਕਾਬੂ ਕਰਨਾ ਅਤੇ ਅਸੀਂ ਕੀ ਕਰਨਾ ਹੈ। ਬੀਨ ਵਜਾਉਣ ਦਾ ਤਾਂ ਵਾਰ ਵਾਰ ਕੋਈ ਫਾਇਦਾ ਨਹੀਂ, ਅਤੇ ਸਾਨੂੰ ਆਪਣੇ ਆਪ ਨੂੰ ਸੋਚਣਾ ਪੈਣਾ ਹੈ ਕਿ ਅਸੀਂ ਕੀ ਕਰਨਾ ਹੈ ਸਾਰਿਆਂ ਨੂੰ ਇਕੱਠਿਆਂ ਹੋ ਕੇ, ਅਤੇ ਅਸੀਂ ਕਿਵੇਂ ਮਤਲਬ ਜਿਹੜਾ ਆ ਉਹਦਾ ਕਰਨਾ ਆ। ਅਤੇ ਇਹ ਤਾਂ ਉਹ ਹਿਸਾਬ ਤਾਂ ਹੋ ਚੁੱਕਾ ਹੈ ਝੋਟੇ ਵਾਲਾ ਹੀ, ਅਤੇ ਸਾਨੂੰ ਹੁਣ ਇਹ ਸੋਚਣਾ ਪੈਣਾ ਹੈ ਕਿ ਸਾਨੂੰ ਮਦਦ ਕਿੱਥੋਂ ਲੈਣੀ ਪੈਣੀ ਆ। ਅਸੀਂ ਹੁਣ ਲੋਕਾਂ ਨੂੰ ਕਹਿੰਦੇ ਹਾਂ ਜੀ ਸਾਨੂੰ ਆ ਕੇ ਇਨਸਾਫ ਦਿਓ, ਅਤੇ ਕੋਈ ਹੋਰ ਮੁਹੱਲੇ ਵਾਲਾ ਕੋਈ ਹੋਰ ਪਿੰਡੋਂ ਆ ਕੇ ਕੋਈ ਹੋਰ ਦੇਸ਼ 'ਚੋਂ ਆ ਕੇ ਸਾਡੀ ਕੋਈ ਮਦਦ ਕਰ ਦੇ, ਇਹ ਤਾਂ ਕੋਈ ਗੱਲ ਬਣਨੀ ਨਹੀਂ ਕਿ ਸਾਨੂੰ ਆਪਣੇ ਆਪ ਨੂੰ ਆਪ ਹੀ ਮਦਦ ਕਰਨੀ ਹੈ। ਸਾਡੀ ਮਦਦ ਕਿੱਥੋਂ ਮਿਲਦੀ ਰਹੀ ਹੈ? ਪੁਰਾਣੇ ਸਮੇਂ 'ਚ ਵੇਖੀਏ ਤਾਂ ਸਤਿਗੁਰੂ ਤੋਂ ਸਾਨੂੰ ਜਿਹੜੀ ਆ ਉਹ ਹੈਲਪ ਮਿਲਦੀ ਰਹੀ ਆ, ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸੋਝੀ ਮਿਲਦੀ ਰਹੀ, ਉਹਨਾਂ ਤੋਂ ਸਾਨੂੰ ਸ਼ਕਤੀ ਪ੍ਰਾਪਤ ਹੁੰਦੀ ਰਹੀ। ਪਰ ਸਾਡਾ ਪੰਗਾ ਕਿੱਥੇ ਪੈ ਗਿਆ ਕਿ ਅਸੀਂ ਗੁਰੂ ਦਾ ਜਿਹੜਾ ਅਸਲੀ ਜਿਹੜਾ ਇਮੇਜ ਸੀ ਉਹਦਾ ਹੀ ਕਤਲ ਕਰ ਦਿੱਤਾ, ਗੁਰੂ ਦਾ ਹੀ ਕਤਲ ਕਰਕੇ ਗੁਰੂ ਨੂੰ ਇੱਕ ਆਮ ਇਨਸਾਨ ਬਣਾ ਕੇ ਰੱਖ ਦਿੱਤਾ। ਅਤੇ ਆਮ ਇਨਸਾਨ ਜਿਹੜਾ ਉਹ ਕਿੰਨੀ ਕਿਹਦੀ ਕਿਸੇ ਦੀ ਮਦਦ ਕਰ ਸਕਦਾ? ਅਸੀਂ ਗੁਰੂ ਨੂੰ ਉਹ ਤਾਂ ਕਰਤਾ ਕਿ ਸਤਿਗੁਰ ਹੈ ਗਿਆਨ, ਸਤਿਗੁਰ ਹੈ ਪੂਜਾ, ਪੂਜਾ ਨੂੰ ਵੀ ਛੱਡਤਾ, ਅਸੀਂ ਗੁਰੂ ਨੂੰ ਇਕੱਲਾ ਗਿਆਨ ਰੂਪ ਸਮਝ ਲਿਆ। ਅਸੀਂ ਦੈਵੀ ਪੁਣਾ ਜਿਹੜਾ ਸਤਿਗੁਰੂ ਦਾ ਸੀਗਾ ਸ਼ਕਤੀ ਜਿਹੜੀ ਉਹਦੀ ਉਹਨੂੰ ਬਿਲਕੁਲ ਅਸੀਂ ਖਤਮ ਕਰਕੇ, ਅਤੇ ਅਸੀਂ ਇੱਕ ਐਨਕ ਜਿਹੜੀ ਲਾ ਲਈ ਹੈ ਉਹ ਐਨਕ ਦੇ ਦੋ ਖੋਪੇ ਹੁੰਦੇ ਨੇ, ਇੱਕ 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 ਜਿਹੜਾ ਸੀਸਾ ਉਹਦਾ ਬਣਾ ਲਿਆ ਲੈਨਨਵਾਦ ਦਾ, ਦੂਜਾ ਮਾਰਕਸਵਾਦ ਦਾ ਬਣਾ ਲਿਆ। ਉਹਦੇ ਨਾਲ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੀਤੇ ਹੋਏ ਕੌਤਕਾਂ ਨੂੰ ਅਤੇ ਗੁਰਸਿੱਖਾਂ ਦੇ ਜੀਵਨ ਨੂੰ ਅਸੀਂ ਉਹਨਾਂ ਨੂੰ ਘੋਖਣ ਦਾ ਯਤਨ ਕਰ ਰਹੇ ਹਾਂ, ਅਤੇ ਤਾਂ ਹੀ ਸਾਡੀ ਖੱਜਲ ਖੁਆਰੀ ਹੋ ਰਹੀ ਹੈ। ਅਤੇ ਨਹੀਂ ਤਾਂ ਭਾਵੇਂ ਇੱਕ ਦਿਨ ਦੇ ਵਿੱਚ 30-30 ਹਜ਼ਾਰ 35-35 ਹਜ਼ਾਰ ਸਿੱਖ ਜਿਹੜਾ ਇੱਕੇ ਦਿਨ ਦੇ ਵਿੱਚ ਸ਼ਹੀਦ ਹੋਇਆ, ਉਦੋਂ ਵੀ ਸਿੱਖ ਨੇ ਕਦੀ ਕਿਸੇ ਦੀ ਆਨ ਨਹੀਂ ਮੰਨੀ, ਅਤੇ ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ। ਇੱਥੋਂ ਤੱਕ ਕਿ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਨੇ ਜੇ ਉਹਨਾਂ ਨੇ ਕਹਿ ਦਿੱਤਾ ਕਿ ਸਿੱਖ ਖਤਮ ਹੋ ਗਏ ਤਾਂ ਉਹਨਾਂ ਨੇ ਇੰਨੀ ਗੱਲ ਨੂੰ ਨਹੀਂ ਜਰਿਆ ਅਤੇ ਕੁੱਦ ਕੇ ਮੈਦਾਨ 'ਚ ਆ ਗਏ ਅਤੇ ਉੱਥੇ ਆਪਣਾ ਰਾਜ ਕਾਇਮ ਕਰ ਲਿਆ। ਅਤੇ ਸਾਨੂੰ ਉਸ ਸਪਿਰਿਟ ਦੀ ਲੋੜ ਆ, ਸਾਡੇ ਵਿੱਚੋਂ ਉਹ ਸਪਿਰਿਟ ਮੁੱਕ ਗਈ ਆ
ਤਾਂ ਕਰਕੇ ਨਹੀਂ ਤਾਂ ਇਹ ਸਰਕਾਰਾਂ 'ਤੇ ਸਦਾ ਹੀ ਜ਼ੁਲਮ ਕਰਦੀਆਂ ਆਈਆਂ, ਭਾਵੇਂ ਉਹ ਜ਼ਕਰੀਆ ਖਾਨ ਸੀ ਅਤੇ ਭਾਵੇਂ ਉਹ ਮੀਰ ਮੰਨੂ ਸੀ, ਭਾਵੇਂ ਜਿਹੜੇ ਮਰਜ਼ੀ ਸੀਗੇ, ਅਤੇ ਸਿੱਖ ਨੇ ਕਦੀ ਵੀ ਰਹਿਮ ਦੀ ਅਪੀਲ ਨਹੀਂ ਕੀਤੀ ਜੀ ਸਾਡੇ ਨਾਲ ਇਨਸਾਫ਼ ਹੋਣਾ ਚਾਹੀਦਾ, ਸਾਡੇ ਨਾਲ ਆਹ ਹੋਣਾ ਚਾਹੀਦਾ। ਇਹ ਤਾਂ ਸਰਕਾਰਾਂ ਨਾਲ ਜਦੋਂ ਅਸੀਂ ਸਾਡਾ ਮੱਥਾ ਲੱਗਾ ਤਾਂ ਉਹਨਾਂ ਇਨਸਾਫ਼, ਅਸੀਂ ਜ਼ਾਲਮ ਕੋਲੋਂ ਇਨਸਾਫ਼ ਦੀ ਅਸੀਂ ਮੰਗ ਕਰ ਰਹੇ ਹਾਂ, ਕੂਕਾਂ ਪਕਾਰਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਇਹ ਸਾਨੂੰ ਹਜੇ ਵੀ ਨਹੀਂ ਸਮਝ ਆ ਰਹੀ ਵੀ ਅਸੀਂ ਉਹਦੇ ਅੱਗੇ ਝੋਟੇ ਅੱਗੇ ਬੀਨ ਵਜਾਈ ਜਾਂਦੇ ਹਾਂ। ਉਹ ਤਾਂ ਉਹ ਜਿੱਦਾਂ ਕਾਬੂ ਆਉਣਾ ਉਹਨੇ ਉੱਦਾਂ ਹੀ ਆਉਣਾ ਹੈ। ਇਹੋ ਹੀ ਬੇਨਤੀ ਹੈ ਕਿ ਭਾਈ ਵੇਸਟ ਨਾ ਕਰੋ ਐਨਰਜੀ। ਸਾਰੇ ਸਿੱਖ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਰੀਸੈਂਟਲੀ ਸਾਡੇ ਨਾਲ ਵਾਪਰ ਰਿਹਾ ਦਿੱਲੀ ਦੇ ਵਿੱਚ, ਜਾਂ ਪ੍ਰੋਫੈਸਰ ਭੁੱਲਰ ਦੀ ਅਪੀਲ ਦੇ ਸੰਬੰਧ ਵਿੱਚ ਆਪ ਸੰਗਤਾਂ ਸਾਰੀਆਂ ਸੁਣਦੇ ਹੋ, ਦੇਖ ਰਹੇ ਹੋ, ਚੈਨਲਾਂ ਤੋਂ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚ ਰਹੀ ਆ। ਇਹਦੇ ਲਈ ਸਾਡੇ ਸਿੱਖਾਂ ਲਈ ਜਿੰਨੇ ਵੀ ਸੂਝਵਾਨ ਬੰਦੇ ਸਾਡੇ ਵਿਦਵਾਨ ਨੇ, ਅਸੀਂ ਕੀ ਕਰਨਾ? ਅੱਜ ਤੱਕ ਅਸੀਂ ਅਪੀਲਾਂ, ਦਲੀਲਾਂ, ਜੋ ਵੀ ਕੋਰਟ ਦੇ ਜਿੰਨੇ ਵੀ ਸਿਸਟਮ, ਜੋ ਵੀ ਡੈਮੋਕ੍ਰੈਟਿਕ ਸਿਸਟਮ ਦੇ ਬਿਹਾਫ 'ਤੇ ਅਸੀਂ ਜਾ ਰਹੇ ਹਾਂ ਔਰ ਜਾਂਦੇ ਰਹੇ ਹਾਂ ਪਿੱਛੇ ਵੀ ਦਹਾਕਿਆਂ ਤੋਂ, ਪਰ ਕੁਛ ਹਾਸਲ ਨਹੀਂ ਹੋਇਆ। ਅਤੇ ਇਹਦਾ ਹੱਲ ਅਸੀਂ ਕੌਮ ਦੇ ਵਿਦਵਾਨਾਂ ਨੇ ਜਾਂ ਸੂਰਮਿਆਂ ਨੇ, ਸੂਰਮੀਆਂ ਯੋਧਿਆਂ ਨੇ, ਸਾਨੂੰ ਸਾਰਿਆਂ ਨੂੰ ਪਤਾ ਵੀ ਅੱਗੇ ਵੀ ਅਸੀਂ ਦਹਾਕੇ ਪਹਿਲਾਂ ਇਹ ਸੰਤਾਪ ਹੰਢਾਇਆ, ਪਰ ਜਿਸ ਹਿਸਾਬ ਦੇ ਨਾਲ ਸਾਨੂੰ ਸਿਸਟਮ ਦੇ ਵਿੱਚੋਂ ਇਹ ਜੋ ਸਾਡੇ ਨਾਲ ਵਰਤਾਰਾ ਹੋ ਰਿਹਾ ਡੇ ਬਾਈ ਡੇ, ਕੋਈ ਨਾ ਕੋਈ ਪ੍ਰੋਪੇਗੰਡਾ, ਕੋਈ ਨਾ ਕੋਈ ਬਹਾਨਾ ਬਣਾ ਕੇ ਸਾਡੇ ਸਿੱਖਾਂ ਨੂੰ ਵਨ ਸਾਈਡਡ ਕਰਕੇ ਸਿਸਟਮ ਤੋਂ ਪਰੇ ਧੱਕਿਆ ਜਾ ਰਿਹਾ, ਉਹਦੇ ਲਈ ਸਾਨੂੰ ਉਹ ਸੂਰਮਿਆਂ ਦੇ ਪਾਏ ਹੋਏ ਪੂਰਨੇ ਨਹੀਂ ਭੁੱਲਣੇ ਚਾਹੀਦੇ, ਜਿਹੜੇ ਕਿ ਰੀਸੈਂਟਲੀ ਆਲਮੋਸਟ ਅਸੀਂ ਬਹੁਤੇ ਸਿੱਖਾਂ ਨੇ ਅੱਖੀਂ ਵੀ ਦੇਖੇ ਹੋਏ ਨੇ। ਜਿਵੇਂ ਕਿ ਮੈਂ ਮੈਂਸ਼ਨ ਕਰਨਾ ਚਾਹੁੰਦਾ ਕਿ ਵੀਰ ਸੁਖਦੇਵ ਸਿੰਘ ਸੁੱਖਾ ਅਤੇ ਹਰਜਿੰਦਰ ਸਿੰਘ ਜਿੰਦਾ, ਸ਼ਹੀਦ ਬੇਅੰਤ ਸਿੰਘ ਅਤੇ ਸਤਵੰਤ ਸਿੰਘ ਅਤੇ ਭਾਈ ਦਿਲਾਵਰ ਸਿੰਘ, ਜਾਂ ਹੋਰ ਵੀ ਸੂਰਮੇ ਜਿਹੜੇ ਇਹਨਾਂ ਇਹਨਾਂ ਸਿਸਟਮ ਦੇ ਵਿੱਚ, ਇਹਨੇ ਸਿਸਟਮ ਦੇ ਨਾਲ ਚੱਲ ਕੇ ਨਹੀਂ ਕੁਛ ਮਿਲਿਆ ਤਾਂ ਉਹਨਾਂ ਨੇ ਇਹ ਰਸਤਾ ਬਣਾਇਆ ਜਿਹੜਾ ਕਿ ਸਾਡੇ ਪੰਥ ਦਾ ਇੱਕ ਸੁਨਹਿਰੀ ਰਸਤਾ ਵੀ ਮੈਂ ਕਹਿ ਸਕਦਾ। ਸਦੀਆਂ ਤੋਂ ਜਦ ਤੋਂ ਇਹ ਪੰਥ ਸਾਡਾ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਸ ਜੱਗ 'ਤੇ ਆ ਰਿਹਾ, ਉਦੋਂ ਤੋਂ ਇਹ ਹਿਸਾਬ ਕਿਤਾਬ ਸਾਡਾ ਇਸੇ ਤਰ੍ਹਾਂ ਹੀ ਪੂਰਾ ਹੋ ਰਿਹਾ। ਬਟ ਅਪੀਲਾਂ ਦਲੀਲਾਂ ਨੇ ਨਾ ਤਾਂ ਸਾਨੂੰ ਕੋਈ ਆਸਾ ਨਾ ਇੱਧਰੋਂ ਕੁਛ ਮਿਲਣਾ। ਹੁਣ ਅਸੀਂ ਸੰਗਤ ਨੇ ਸੋਚਣਾ ਕਿ ਅਸੀਂ ਆਪਸੀ ਜਿਹੜੇ ਸਾਡੇ ਮਤਭੇਦ ਨੇ ਜਥੇਬੰਦੀਆਂ ਦੇ, ਉਹਨਾਂ ਤੋਂ ਪਰੇ ਹਟ ਕੇ ਕੌਮ ਲਈ, ਗੁਰੂ ਦੇ ਸਿਧਾਂਤ ਲਈ ਅਸੀਂ ਕੀ ਕਰਨਾ? ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੇ ਜਨਰਲ ਸਕੱਤਰ ਭਾਈ ਜਸਵੀਰ ਸਿੰਘ ਜੀ ਥਿੰਦ ਸਾਡੇ ਨਾਲ ਨੇ, ਆਓ ਉਹਨਾਂ ਦੇ ਵਿਚਾਰਾਂ ਤੋਂ ਜਾਣੂ ਹੁੰਦੇ ਹਾਂ ਕਿ ਉਹ ਇਹਨਾਂ ਦੋਨਾਂ ਘਟਨਾਵਾਂ ਨੂੰ ਲੈ ਕੇ ਕੀ ਸੋਚਦੇ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਜਿਸ ਤਰ੍ਹਾਂ ਕਿ ਆਪਾਂ ਨੂੰ ਮੀਡੀਆ ਤੋਂ ਜਿਹੜੀਆਂ ਖਬਰਾਂ ਆਈਆਂ ਉਹ ਤੋਂ ਪਤਾ ਚੱਲਾ, ਪ੍ਰੋਫੈਸਰ ਭੁੱਲਰ ਸਾਹਿਬ ਦੀ ਜਿਹੜੀ ਨਜ਼ਰਸਾਨੀ ਲਈ ਅਪੀਲ ਲਗਾਈ ਗਈ ਸੀ ਉਹ ਗੌਰਮੈਂਟ ਨੇ, ਜੋ ਕਹਿ ਲਓ ਜਾਂ ਸੁਪਰੀਮ ਕੋਰਟ ਨੇ ਕਰੋ, ਰੱਦ ਕਰ ਦਿੱਤੀ ਗਈ ਹੈ। ਇਹ ਕੋਈ ਨਵੀਂ ਗੱਲ ਨਹੀਂ ਹੈ, ਆਪਾਂ ਸਦਾ ਹੀ ਦੇਖਦੇ ਆ ਰਹੇ ਹਾਂ ਪਹਿਲਾਂ ਤੋਂ ਵੀ, ਕਿ ਜੋ ਹਿੰਦੁਸਤਾਨ ਦੇ ਵਿੱਚ ਹੈ ਦੋਹਰਾ ਮਾਪਦੰਡ, ਜਿਹਨੂੰ ਕਿਹਾ ਜਾਂਦਾ ਕਾਨੂੰਨ ਦਾ ਦੋਹਰਾ ਮਾਪਦੰਡ, ਉਹਦੇ ਅਧੀਨ ਫੈਸਲੇ ਲੈ ਜਾਂਦੇ ਹੈ। ਇੱਕ ਪਾਸੇ ਤਾਂ ਜਿਨ੍ਹਾਂ ਨੇ 1984 ਦੇ ਵਿੱਚ ਕਤਲੇਆਮ ਕੀਤਾ, ਵਿਦੋਸ਼ੀ ਸਿੱਖਾਂ, ਸਿੰਘਾਂ, ਸਿੰਘਣੀਆਂ ਦਾ, ਮਾਤਾ ਭੈਣਾਂ ਦਾ ਰੇਪ ਕੀਤੇ ਗਏ, ਉਹਨਾਂ ਨੂੰ ਤਾਂ ਇਹਨਾਂ ਨੇ ਵਜ਼ੀਰੀਆਂ ਦਿੱਤੀਆਂ, ਸਰਕਾਰੀ ਦਰਬਾਰੇ ਉਹਨਾਂ ਦੀ ਪੂਰੀ ਪੁੱਛਗਿੱਛ ਹੈ, ਅੱਜ ਤੱਕ ਉਹਨਾਂ ਨੂੰ ਜੇਲ੍ਹ ਨਹੀਂ ਜਾਣਾ ਪਿਆ। ਦੂਸਰੇ ਪਾਸੇ ਪ੍ਰੋਫੈਸਰ ਭੁੱਲਰ ਵਰਗੇ ਇਕੱਲੇ ਭੁੱਲਰ ਸਾਹਿਬ ਹੀ ਨਹੀਂ, ਹੋਰ ਵੀ ਕਿੰਨੇ ਵਿਦੋਸ਼ੀ ਹਨ ਜਿਹੜੇ ਜੇਲ੍ਹਾਂ 'ਚ ਪਏ ਹਨ, ਕੋਈ ਉਹਨਾਂ ਦੀ ਸੁਣਵਾਈ ਨਹੀਂ ਹੈ। ਇਹ ਜੋ ਗੌਰਮੈਂਟ ਹੈ ਇਹਦਾ ਸੋਚੀ ਸਮਝੀ ਸਕਦਾ ਕਿ ਸਿੱਖਾਂ ਦੀ ਜੋ ਨਸਲਕੁਸ਼ੀ ਕਰਨੀ ਹੈ ਅਤੇ ਕਿਸ ਤਰ੍ਹਾਂ ਕਰਨੀ ਹੈ, ਉਸੇ ਆਧਾਰ 'ਤੇ ਇਹ ਕੀਤਾ ਜਾ ਰਿਹਾ। ਇਸ 'ਤੇ ਅਸੀਂ ਪੁਰਜ਼ੋਰ ਜੋ ਹੈ ਨਿਖੇਧੀ ਕਰਦੇ ਹਾਂ ਕਿ ਸਾਡੇ ਨਾਲ ਇਹ ਧੱਕਾ ਹੈ, ਸਿੱਖ ਕੌਮ ਦੇ ਨਾਲ ਸਰਾਸਰ ਧੱਕਾ ਹੈ। ਗੌਰਮੈਂਟ ਨੂੰ ਸੋਚਣਾ ਪਵੇਗਾ, ਕਿਤੇ ਇਹ ਨਾ ਹੋਵੇ ਕਿ ਜੋ ਹਾਲਾਤ ਪਹਿਲਾਂ ਬਣ ਗਏ ਸੀ ਉਹੋ ਜਿਹੇ ਹਾਲਾਤ ਫਿਰ ਕਿਤੇ ਬਣ ਜਾਣ ਉੱਥੇ। ਉਸ ਲਈ ਗੌਰਮੈਂਟ ਨੂੰ ਇਹ 'ਤੇ ਐਕਸ਼ਨ ਲੈਣਾ ਚਾਹੀਦਾ ਅਤੇ ਜਲਦ ਤੋਂ ਜਲਦ ਜੋ ਇਹ ਦੁਬਾਰਾ ਇੱਥੇ ਸੋਚਣਾ ਚਾਹੀਦਾ ਹੈ। ਦੂਸਰਾ, ਜੋ ਦਿੱਲੀ ਦੇ ਵਿੱਚ ਪਿਛਲੇ ਦਿਨੀ ਹੋਇਆ ਤਿਲਕ ਨਗਰ ਦੇ ਵਿੱਚ, ਉਹ ਵੀ ਆਪ ਸਭ ਤੋਂ ਕੋਈ ਛੁਪਿਆ ਨਹੀਂ ਹੈਗਾ ਕਿ ਕਿਸ ਤਰ੍ਹਾਂ ਇੱਕ ਪਾਸੜ ਹੋ ਕੇ ਪੁਲਿਸ ਨੇ ਕਾਰਵਾਈ ਕੀਤੀ, ਕਿਸ ਤਰ੍ਹਾਂ ਜੋ ਵੀਰ ਵਿਦਰੋਹ ਕਰ ਰਹੇ ਸੀ ਉਹਨਾਂ ਨੂੰ ਉੱਥੇ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ, ਲਾਠੀਚਾਰਜ ਕੀਤਾ ਗਿਆ, ਥਰੂ ਗੈਸ ਛੋੜੇ ਗਏ, ਜਦਕਿ ਜਿਨ੍ਹਾਂ ਲੋਕਾਂ ਨੇ ਉੱਥੇ ਜਾਨੀ ਨੁਕਸਾਨ, ਮਾਲੀ ਨੁਕਸਾਨ ਕੀਤਾ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਸੋ ਇੱਕ ਪਾਸੜ ਹੋ ਕੇ ਇਹ ਸਭ ਸੋਚੀ ਸਮਝੀ ਸਾਗਤ ਹੈ, ਗੌਰਮੈਂਟ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਵੈਸੇ ਤਾਂ ਸਾਨੂੰ ਮੰਗ ਕਰਨੀ ਨਹੀਂ ਚਾਹੀਦੀ, ਕਿਉਂਕਿ ਆਸ ਕਰਨੀ ਨਹੀਂ ਚਾਹੀਦੀ ਨੇ ਗੌਰਮੈਂਟ ਦੇ ਕੋਲੋਂ, ਅੱਜ ਤੱਕ ਨਾ ਹੀ ਸਾਡੀ ਕਦੇ ਮੰਨੀ ਹੈ ਨਾ ਹੀ ਮੰਨਣੀ ਹੈ। ਅਤੇ ਹੁਣ ਇੱਕੋ ਇੱਕ ਆਖਰੀ ਜੋ ਰਾਹ ਰਹਿ ਗਿਆ ਹੈ ਉਹ ਹੈ ਆਪਣੇ ਹੱਕ ਲੈਣ ਦਾ। ਸਾਨੂੰ ਆਪਣੇ ਹੱਕ ਲੈਣੇ ਪੈਣਗੇ ਜ਼ੋਰ ਦੇ ਨਾਲ, ਜੋ ਸਾਡਾ ਹੱਕ ਬਣਦਾ ਹੈ। ਮੰਗ ਕੇ ਸਾਨੂੰ ਕੁਛ ਨਹੀਂ ਮਿਲਣਾ, ਜੇ ਆਪਾਂ ਇੱਦਾਂ ਮੰਗਦੇ ਰਹੇ
ना ही साड़ी कितने मंगनी तो ना ही उन्हें मनी ही अज तक। सो साडे हक लैण लई सानू तत्पर होना पवेगा, इकट्ठे होना पवेगा एक केसरी निशान के थले। सो इस लई मैं सब कौम नू, सिख कौम नू सरेमर बेनती करूँगा कि आओ आपां अपने जो मतभेद हन उह भुला के सिख कौम की चढ़ती कला दे लई, सिख कौम दे भले दे लई इकट्ठे होईए ते सारे रल के हमला मारीए, तां कि गौरमेंट नू खुद सोचना पवे कि जो ये धक्के करदे आ ये बंद करने पैणगे सानू, नहीं तां उहनां नू नतीजे भुगतने पैणगे। इत्थे ही मैं खिमा दा जाचक हाँ। वाहेगुरू जी का खालसा, वाहेगुरू जी की फतेह।